ਅੰਮ੍ਰਿਤਸਰ ਦੇ ਵਿੱਚ ਵੱਧ ਰਹੀਆਂ ਕੋਵਿਡ 19 ਦੀਆਂ ਜਿਹੜੀਆਂ ਲਗਾਤਾਰ ਮਰੀਜ਼ ਜਿਹੜੇ ਵੱਧ ਰਹੇ ਨੇ ਉਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਵੀ ਦੁਬਾਰਾ ਜਿਹੜਾ ਹੈਗਾ ਲੋਕਡਾਊਨ ਜਿਹੜਾ ਹੈਗਾ ਉਹ ਮੁਕੰਮਲ ਤੌਰ ਤੇ ਲਗਾਇਆ ਗਿਆ ਹੈ ਔਰ ਇਹ ਜਿਹੜਾ ਲੋਕਡਾਊਨ ਹੈਗਾ ਸ਼ਨੀਵਾਰ ਔਰ ਐਤਵਾਰ ਨੂੰ ਲਗਾਤਾਰ ਹੀ ਰਹੇਗਾ ਔਰ ਤੁਸੀਂ ਦੇਖ ਸਕਦੇ ਜੀ ਕਿ ਹੁਣ ਅੱਜ ਜਿਹੜਾ ਸਾਰੀ ਲਗਾਤਾਰ ਜਿਹੜੀ ਹੈਗੀ ਹੈ ਉਹ ਚੈਕਿੰਗ ਚੱਲ ਰਹੀ ਹੈ ਔਰ ਜਿਹੜੇ ਸਾਡੇ ਵਲੰਟੀਅਰ ਨੇ ਉਹ ਵੀ ਆਪਣੀ ਜਿਹੜੀ ਹੈਗੀ ਹੈ ਲਗਾਤਾਰ ਭੂਮਿਕਾ ਨਿਭਾ ਰਹੇ ਨੇ ਔਰ ਲਗਾਤਾਰ ਚੈਕਿੰਗ ਹੋ ਰਹੀ ਹੈ ਔਰ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਵੀ ਲਗਾਤਾਰ ਜਿਹੜਾ ਹੈਗਾ ਉਹ ਚੈੱਕ ਕਰ ਰਹੇ ਨੇ ਕਿ ਤਾਂ ਜੋ ਵੀ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਹੋ ਰਹੀਆਂ ਨੇ ਕਿ ਮਰੀਜ਼ ਵੱਧ ਰਹੇ ਨੇ ਉਹ ਮਰੀਜ਼ ਜਿਹੜੇ ਨਾ ਵਧਣ ਔਰ ਸਾਡੇ ਨਾਲ ਹੁਣ ਇੱਥੇ ਪੁਲਿਸ ਅਫਸਰ ਵੀ ਹੈਗੇ ਨੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਨਾਮ ਜੀ? ਮੇਰਾ ਨਾਮ ਜੀ ਸੰਤੋਖ ਸਿੰਘ, ਐਸ ਆਈ ਥਾਣੇ ਸਦਰ ਤੋਂ ਅੰਮ੍ਰਿਤਸਰ। ਸੰਤੋਖ ਸਿੰਘ ਜੀ, ਦੱਸੋ ਕਿ ਜਿਹੜਾ ਲੋਕਡਾਊਨ ਦੁਬਾਰਾ 2 ਦਿਨ ਵਾਸਤੇ ਲਗਾਇਆ ਗਿਆ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ ਖਾਸ ਕਰਕੇ ਪੰਜਾਬ ਪੁਲਿਸ ਵੱਲੋਂ? ਪੰਜਾਬ ਪੁਲਿਸ ਵੱਲੋਂ ਸਰ ਪੂਰੀ ਨਾਕਾਬੰਦੀ ਕਰਕੇ ਕਿਸੇ ਨੂੰ ਵੀ ਬਿਨਾਂ ਜਿਹੜਾ ਬਿਨਾਂ ਵਜ੍ਹਾ ਜਾ ਰਿਹਾ ਵਾ ਬਿਨਾਂ ਕਿਸੇ ਕੰਮ ਤੋਂ ਉਹਨੂੰ ਫੜ ਕੇ ਚਲਾ ਆਪਣਾ ਬਾਉਂਡ ਵੀ ਕਰ ਰਹੇ ਹਾਂ, ਵਾਪਸੀ ਮੋੜ ਰਹੇ ਹਾਂ। ਇਹ ਲੋਕਾਂ ਨੂੰ ਤਾਂ ਆਪ ਹੀ ਇਹ ਗੱਲ ਤੋਂ ਅਵੇਅਰ ਹੋਣਾ ਚਾਹੀਦਾ ਵੀ ਜਿਹੜਾ ਪੰਜਾਬ ਸਰਕਾਰ ਨੇ ਹੁਕਮ ਕੀਤੇ ਆ ਆਪਣੇ ਕੋਵਿਡ-19 ਦੇ ਕੰਟਰੋਲ ਕਰਨ ਵਾਸਤੇ ਕੀਤੇ ਆ, ਅਤੇ ਪਰ ਲੋਕ ਫਿਰ ਵੀ ਘਰੋਂ ਨਿਕਲਣਾ ਬਾਹਰ ਬੰਦ ਨਹੀਂ ਹੋ ਰਹੇ। ਔਰ ਕਿਸ ਤਰ੍ਹਾਂ ਦੀ ਖੁੱਲ੍ਹ ਜਿਹੜੀ ਹੈਗੀ ਹੈ ਖਾਸ ਕਰਕੇ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਉਹ ਦਿੱਤੀ ਗਈ ਹੈ ਕਿ ਕੁਛ ਦੁਕਾਨਾਂ ਜਾਂ ਕੁਛ ਜਿਹੜੇ ਲੋਕਾਂ ਦੀ ਜਿਹੜੀ ਆਵਾਜਾਈ ਹੈਗੀ ਹੈ? ਜਿਹੜੀ ਪ੍ਰਸ਼ਾਸਨ ਨੇ ਖੋਲ੍ਹਿਆ ਸਾਰੇ ਹਦਾਇਤਾਂ ਪੰਜਾਬ ਸਰਕਾਰ ਦੀਆਂ, ਇਹਦੇ ਵਿੱਚ ਮੈਡੀਸਨ ਦੀਆਂ ਦੁਕਾਨਾਂ ਹੋ ਗਈਆਂ ਜਾਂ ਜਿਹੜੇ ਕੋਈ ਫੈਕਟਰੀ 'ਤੇ ਆਉਣ ਜਾਣ ਵਾਲੇ ਨੇ ਉਹਨੂੰ ਕੋਈ ਬਕਾਇਦਾ ਪਾਸ ਹੋਏਗਾ, ਅਤੇ ਇਸ ਤਰ੍ਹਾਂ ਬਾਕੀ ਟੋਟਲ ਕੰਪਲੀਟ ਬੰਦ ਹੀ ਆ। ਹਾਂਜੀ, ਜਿਸ ਤਰ੍ਹਾਂ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਆ ਉਹ ਲਗਾਤਾਰ ਜਿਹੜੀ ਹੈਗੀ ਆਪਣੀਆਂ ਡਿਊਟੀਆਂ ਨਿਭਾ ਰਹੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਹੈਗੀ ਆ ਚੈਕਿੰਗ ਕੀਤੀ ਜਾ ਰਹੀ ਹੈ, ਉਹਦੇ ਨਾਲ ਜਿਹੜਾ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਅੱਗੇ ਜਾਣ ਦੀ ਵੀ ਸ਼ਹਿਰ ਵਿੱਚ ਇੰਟਰ ਕਰਨ ਦੀ ਮਨਾਹੀ ਹੈ ਕਿ ਜਿਹੜੇ ਲੋਕ ਬਿਨਾਂ ਵਜ੍ਹਾ ਕਿਸੇ ਕੰਮ ਤੋਂ ਜਿਹੜਾ ਹੈਗਾ ਉਹ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਨੇ ਔਰ ਅਸੀਂ ਦੇਖਦੇ ਹਾਂ ਕਿ ਕੁਛ ਲੋਕਾਂ ਨੂੰ ਪੁੱਛਦੇ ਵੀ ਹਾਂ ਕਿ ਜਿਹੜਾ ਲੋਕਡਾਊਨ ਲਗਾਇਆ ਗਿਆ ਉਹਨਾਂ ਬਾਰੇ ਕੀ ਕਹਿਣਾ ਹੈਗਾ, ਜਿਹੜਾ ਲੋਕਡਾਊਨ ਲਗਾਇਆ ਗਿਆ ਉਹ ਕਿੰਨਾ ਕੁ ਲੋਕਾਂ ਵਾਸਤੇ ਮਹੱਤਵਪੂਰਨ ਹੈ। ਹਾਂਜੀ ਭਾਅ ਜੀ, ਤੁਹਾਡਾ ਨਾਮ ਜੀ? ਜਤਿੰਦਰ ਸਿੰਘ। ਜਤਿੰਦਰ ਜੀ, ਦੱਸੋ ਕਿ ਜਿਹੜਾ ਦੁਬਾਰਾ ਜਿਹੜਾ ਲੋਕਡਾਊਨ ਲਗਾਇਆ ਗਿਆ ਉਹ ਤੁਸੀਂ ਉਹਦੇ ਨਾਲ ਕਿੰਨਾ ਕੁ ਸਹਿਮਤ ਜੇ ਔਰ ਕੀ ਹੋਣਾ ਚਾਹੀਦਾ ਹੋਰ ਵੀ ਅਗਰ ਅਸੀਂ ਪ੍ਰਸ਼ਾਸਨ ਨੇ ਜੋ ਵੀ ਲਿਆ ਵਾ ਜੀ? ਸਰ ਵਧੀਆ ਗੱਲ ਹੈ, ਮਤਲਬ ਲੋਕਡਾਊਨ ਲੱਗਾ, ਸੇਫਟੀ ਆ ਲੋਕਾਂ ਦੀ ਇਹਦੇ ਵਿੱਚ। ਲੋਕਾਂ ਦਾ ਵੀ ਕਹਿਣਾ ਵਾ ਕਿ ਜਿਹੜਾ ਪ੍ਰਸ਼ਾਸਨ ਨੂੰ ਔਰ ਪੁਲਿਸ ਨੂੰ ਜਿਹੜਾ ਹੈਗਾ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ ਕਿ ਜਿਹਦੇ ਨਾਲ ਜਿਹੜੀਆਂ ਲਗਾਤਾਰ ਮਰੀਜ਼ ਜਿਹੜੇ ਵੱਧਦੇ ਜਾ ਰਹੇ ਸੀ, ਲੇਕਿਨ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਲੋਕਡਾਊਨ ਲਗਾਇਆ ਗਿਆ ਉਹ ਬਹੁਤ ਵਧੀਆ ਗੱਲ ਹੈ ਕਿ ਜਿਹੜਾ ਲੋਕਡਾਊਨ ਲਗਾਇਆ ਗਿਆ ਇਹਦੇ ਬਹੁਤ ਸਾਰੇ ਜਿਹੜੇ ਹੈਗੇ ਫਾਇਦੇ ਨੇ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਵਿੰਦਰ ਸਿੰਘ, ਵਾਇਸ ਆਫ ਇੰਡੀਆ 24x7 ਅੰਮ੍ਰਿਤਸਰ।